ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਨੇ ਜੀ ਸਾਰਿਆਂ ਦੇ? ਠੀਕ ਠਾਕ ਹੋ? ਅੱਜ ਅਸੀਂ ਚੱਲੇ ਹਾਂ ਜੀ ਗੁਰਦਾਸਪੁਰ। ਪਹਿਲਾਂ ਗੁਰਦਾਸਪੁਰ ਜਾਣਾ ਜੀ। ਅੱਜ ਭਾਜੀ ਨੇ ਮੇਰੀ ਡਿਊਟੀ ਲਾਈ, ਕਹਿੰਦੇ ਪਹਿਲਾਂ ਤੁਸੀਂ ਸਟਾਰਟ ਕਰੋ। ਅੱਜ ਅਸੀਂ ਚੱਲੇ ਹਾਂ ਜੀ ਪਹਿਲਾਂ ਗੁਰਦਾਸਪੁਰ, ਉਸ ਤੋਂ ਬਾਅਦ ਅਸੀਂ ਚੱਲਾਂਗੇ ਲੰਬੇ ਟੂਰ ਤੇ ਰਾਂਚੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਤੁਸੀਂ ਕਮੈਂਟਰੀ ਸੁਣ ਲਈ ਹੈ ਤੇ ਇਹਨਾਂ ਨੇ ਜੋ ਦੱਸਿਆ ਤੁਹਾਨੂੰ ਉਹ ਸੱਚ ਹੈ ਤੇ ਮੈਂ ਇਹਦੀ ਹਾਮੀ ਭਰਦਾ ਆ। ਇਧਰੋਂ ਮੋਹਰ ਲੱਗਣੀ ਮੈਂ ਇਸ ਗੱਲ ਦੀ ਪੁਸ਼ਟੀ ਕਰਦਾ ਆ ਕਿ ਜੋ ਇਹਨੇ ਦੱਸਿਆ ਸੱਚ ਹੈ, ਸੱਚ ਦੇ ਸਿਵਾ ਇਹਨੇ ਕੁਛ ਨੀ ਬੋਲਿਆ। ਲੋਕੇਸ਼ਨ ਭੇਜ ਦੋ, ਕਹਿੰਦੇ ਮੈਂ ਤੁਹਾਨੂੰ ਅੱਗੇ ਲੈਣ ਆਉਂਦਾ ਸੀ। ਅਸੀਂ ਕਿਹਾ ਸਾਨੂੰ ਪਤਾ ਨਹੀਂ ਆ ਵੀ ਤੁਸੀਂ ਲੋਕੇਸ਼ਨ ਭੇਜ ਦੋ। ਉਹਨਾਂ ਲੋਕੇਸ਼ਨ ਭੇਜੀ ਆ, ਅਸੀਂ ਲੋਕੇਸ਼ਨ ਤੇ ਪਹੁੰਚ ਗਏ ਆ ਤੇ ਉਹਨਾਂ ਨੇ ਸਾਡੇ ਕੋਲ ਲੋਕੇਸ਼ਨ ਮੰਗੀ ਸੀ ਵੀ ਤੁਸੀਂ ਕਿਹੜੇ ਪਾਸੇ ਹੋ। ਅਸੀਂ ਉਹਨਾਂ ਨੂੰ ਉਹ ਲੋਕੇਸ਼ਨ ਦੱਸੀ ਤੇ ਉਹ ਉੱਥੇ ਪਹੁੰਚ ਗਏ। ਹੁਣ ਅਸੀਂ ਉੱਥੇ ਆ ਗਏ ਜਿੱਥੇ ਅਸੀਂ ਆਉਣਾ ਸੀ ਤੇ ਉਹ ਉੱਥੇ ਚਲੇ ਗਏ ਜਿੱਥੋਂ ਅਸੀਂ ਆਉਣਾ ਸੀ। ਤੇ ਮਤਲਬ ਕਮਾਲ ਹੋ ਗਿਆ। ਮਤਲਬ ਹੁਣ ਕੁੱਲ ਮਿਲਾ ਕੇ ਗੱਲ ਇੱਥੇ ਆ ਵੀ ਉਹ ਸਾਨੂੰ ਲੈਣ ਪਹੁੰਚ ਗਿਆ, ਅਸੀਂ ਉਹਨਾਂ ਨੂੰ ਲੈਣ ਖੜੇ ਹਾਂ। ਕਮਾਲ ਹੋ ਰਿਹਾ ਜੀ, ਕਮਾਲ ਹੋ ਰਿਹਾ। ਅੱਜ ਏਦਾਂ ਹੁੰਦਾ ਰਹਿੰਦਾ ਅਕਸਰ। ਤੇ ਹੁਣ ਇਹ ਆ ਵੀ ਅਸੀਂ ਇੱਥੇ ਖੜ ਗਏ ਹਾਂ, ਭਾਜੀ ਨੂੰ ਦੱਸਤਾ ਕਿਉਂਕਿ ਸਾਨੂੰ ਉੱਧਰ ਦਾ ਰਸਤਾ ਨਹੀਂ ਪਤਾ, ਇੱਧਰ ਦਾ ਪਤਾ ਸੀ। ਅਸੀਂ ਇੱਥੇ ਖੜ ਗਏ ਹਾਂ ਤੇ ਉਹ ਸਾਨੂੰ ਇੱਥੇ ਰਿਸੀਵ ਕਰਨ ਆ ਰਹੇ ਨੇ। ਤੇ ਰਵੀ ਜੀ ਬੜੇ ਨੇ ਮੋਬਾਈਲ 'ਚ। ਬਿਆਸ ਸਟੇਸ਼ਨ ਤੇ ਗੱਡੀ ਬਹੁਤ ਤੇਜ਼ ਆ ਰਹੀ ਹੈ, ਭਾਈ ਸਾਹਿਬ ਦੀ ਗੱਡੀ ਚਲਾ ਰਹੇ ਨੇ ਤੇ ਹਮੇਸ਼ਾ ਦੀ ਤਰ੍ਹਾਂ ਫੋਨ ਤੇ। ਚਲੋ ਜੀ ਮਿਲਦੇ ਹਾਂ ਹੁਣ ਅੱਗੇ ਆ ਕੇ ਸਟੇਸ਼ਨ ਤੇ। ਪਹੁੰਚ ਗਏ ਜੀ ਅਸੀਂ ਸਟੇਸ਼ਨ ਟਾਈਮ ਸਿਰ। ਅਸਲ 'ਚ ਟਾਈਮ ਪੂਰਾ ਪੂਰਾ ਸੀ ਇਸ ਕਰਕੇ ਰਸਤੇ ਦੀ ਕੋਈ ਅਪਡੇਟ ਨਹੀਂ ਦਿੱਤੀ। ਅਤੇ ਹੁਣ ਅਸੀਂ ਬਿਆਸ ਸਟੇਸ਼ਨ 'ਤੇ ਪਹੁੰਚ ਗਏ ਹਾਂ ਅਤੇ ਇੱਥੋਂ ਅੱਗੇ ਜਾਵਾਂਗੇ ਅਤੇ ਅਪਡੇਟਾਂ ਦੇਵਾਂਗੇ।